ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆ ਰਹੀ ਸੀ ਕੰਮ ਤੋਂ ਤਾਂ ਬਹੁਤ ਭਾਰੀ ਮੀਂਹ ਪੈ ਰਿਹਾ ਆ ਤੇ ਮੀਂਹ ਦੇ ਵਿੱਚ ਮੌਸਮ ਔਸਮ ਘੈਂਟ ਅੱਤ ਸਿਰਾ ਜੋ ਵੀ ਹੁੰਦਾ ਨਾ ਸਾਰਾ ਕੁਝ ਹੋਇਆ ਪਿਆ ਤੇ ਬਹੁਤ ਵਧੀਆ ਵਿਊ ਆ। ਤੁਹਾਨੂੰ ਸਾਰਿਆਂ ਨੂੰ ਦਿਖਾਉਂਦੀ ਆ, ਯੂ ਵਿਲ ਲਾਈਕ ਇਟ ਤੇ ਇੰਜੋਏ ਕਰੋ। ਠੰਡਾ ਠੰਡਾ ਕੂਲ ਮੌਸਮ ਤੇ ਪਕੌੜੇ ਕੱਢ ਕੇ ਖਾਓ। ਵੀਡੀਓ ਦੇਖ ਆਇਆ ਜੀ ਸਾਹਮਣੇ ਘਰਾਂ ਦਾ ਵਿਊ, ਬਹੁਤ ਕੂਲ ਘੈਂਟ ਮੌਸਮ, ਇੰਨਾ ਸੋਹਣਾ ਮੌਸਮ। ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆ ਤੇ ਗਰੀਨਰੀ ਪਿੱਛੇ ਤੇ ਮੈਂ ਕ੍ਰੇਜ਼ੀ ਆ। ਨੇਚਰ ਬਸ ਜਾਨ ਆ ਮੇਰੀ ਤੇ ਬਹੁਤ ਸੋਹਣਾ ਮੌਸਮ ਤੇ ਠੰਡ ਨੂੰ ਕਹਿ ਰਹੀ ਹਾਂ, ਗਰਮੀ ਨੂੰ ਮਾਤ ਪਾਉਂਦਾ ਹੋਇਆ ਕੂਲ ਮੌਸਮ ਆ। ਮੈਂ ਘਰੇ ਜਾਈ ਜਾਂਦੀ ਹਾਂ ਤੇ ਵੀਡੀਓ ਬਣਾਈ ਜਾ ਰਹੀ ਹਾਂ। ਬਹੁਤ ਸੋਹਣਾ ਵਿਊ ਆ, ਐਵਰੀਥਿੰਗ ਕਲੀਨ ਐਂਡ ਕਲੀਅਰ। ਤੇ ਦੇਖੋ ਇੱਥੇ ਕਿੰਨੇ ਰੁੱਖ ਆ, ਸਾਰੇ ਜਣੇ ਇੱਕ ਰੁੱਖ ਜ਼ਰੂਰ ਲਗਾਓ ਯਾਰ। ਆਪਾਂ ਬਾਹਰ ਦੇ ਮੁਲਕਾਂ ਨੂੰ ਭਜਦੇ ਹਾਂ, ਬਾਹਰ ਕਿਉਂ? ਪੋਲਿਊਸ਼ਨ ਫਰੀ ਆ ਕਿਉਂਕਿ ਇੱਥੇ ਰੁੱਖ ਬਹੁਤ ਆ। ਦੇਖੋ ਕਿੰਨੇ ਸਾਰੇ ਰੁੱਖ, ਬਰੈਂਪਟਨ ਦੀਆਂ ਗਲੀਆਂ ਨੇ, ਆਹ ਪਿੰਡ ਹੀ ਆ ਵੀ ਤੇ ਬਹੁਤ ਸਾਰੇ ਸੋਹਣੇ ਰੁੱਖ ਆ ਇੱਥੇ ਤੇ ਵਿਊ ਬਹੁਤ ਘੈਂਟ, ਪੂਰਾ ਔਸਮ ਨਜ਼ਾਰਾ ਆ। ਤੇ ਮੀਂਹ ਪੈਂਦਾ ਦੇਖੋ, ਮੈਂ ਭਿੱਜਦੀ ਹੋਈ ਘਰ ਜਾ ਰਹੀ ਹਾਂ। ਆਇਆ ਜੀ ਸਾਹਮਣੇ ਘਰਾਂ ਦਾ ਵਿਊ, ਬਹੁਤ ਕੂਲ ਘੈਂਟ ਮੌਸਮ, ਇੰਨਾ ਸੋਹਣਾ ਮੌਸਮ। ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆ ਤੇ ਗਰੀਨਰੀ ਪਿੱਛੇ ਤੇ ਮੈਂ ਕ੍ਰੇਜ਼ੀ ਆ। ਨੇਚਰ ਬਸ ਜਾਨ ਆ ਮੇਰੀ ਤੇ ਬਹੁਤ ਸੋਹਣਾ ਮੌਸਮ ਤੇ ਠੰਡ ਨੂੰ ਕਹਿ ਰਹੀ ਹਾਂ, ਗਰਮੀ ਨੂੰ ਮਾਤ ਪਾਉਂਦਾ ਹੋਇਆ ਕੂਲ ਮੌਸਮ ਆ। ਮੈਂ ਘਰੇ ਜਾਈ ਜਾਂਦੀ ਹਾਂ ਤੇ ਵੀਡੀਓ ਬਣਾਈ ਜਾ ਰਹੀ ਹਾਂ। ਬਹੁਤ ਸੋਹਣਾ ਵਿਊ ਆ, ਐਵਰੀਥਿੰਗ ਕਲੀਨ ਐਂਡ ਕਲੀਅਰ। ਤੇ ਦੇਖੋ ਇੱਥੇ ਕਿੰਨੇ ਰੁੱਖ ਆ, ਸਾਰੇ ਜਣੇ ਇੱਕ ਰੁੱਖ ਜ਼ਰੂਰ ਲਗਾਓ ਯਾਰ। ਆਪਾਂ ਬਾਹਰ ਦੇ ਮੁਲਕਾਂ ਨੂੰ ਭਜਦੇ ਹਾਂ, ਬਾਹਰ ਕਿਉਂ? ਪੋਲਿਊਸ਼ਨ ਫਰੀ ਆ ਕਿਉਂਕਿ ਇੱਥੇ ਰੁੱਖ ਬਹੁਤ ਆ। ਦੇਖੋ ਕਿੰਨੇ ਸਾਰੇ ਰੁੱਖ, ਬਰੈਂਪਟਨ ਦੀਆਂ ਗਲੀਆਂ ਨੇ, ਆਹ ਪਿੰਡ ਹੀ ਆ ਵੀ ਤੇ ਬਹੁਤ ਸਾਰੇ ਸੋਹਣੇ ਰੁੱਖ ਆ ਇੱਥੇ ਤੇ ਵਿਊ ਬਹੁਤ ਘੈਂਟ, ਪੂਰਾ ਔਸਮ ਨਜ਼ਾਰਾ ਆ। ਤੇ ਮੀਂਹ ਪੈਂਦਾ ਦੇਖੋ, ਮੈਂ ਭਿੱਜਦੀ ਹੋਈ ਘਰ ਜਾ ਰਹੀ ਹਾਂ। ਰੀਅਲੀ ਵਿਊ ਬਹੁਤ ਸੋਹਣਾ। ਲੋਕਾਂ ਦੇ ਘਰਾਂ ਦੇ ਬਾਹਰਲੇ ਗਾਰਡਨ ਆ ਜਿਹੜੇ ਪੂਰੇ ਗ੍ਰੀਨ ਲਸ਼ ਕਰ ਰਹੇ ਆ, ਫਲਾਵਰਸ ਲੱਗੇ ਆ। ਮੈਂ ਆਖਿਆ ਜੀ ਬਾਬਾ ਜੀ ਨੇ ਸਾਰਾ ਹੀ ਕਰਾਇਆ ਪਿਆ ਪੂਰਾ ਮੌਸਮ ਵਾਲਾ। ਤੇ ਇੰਜੋਏ ਕਰੋ ਮੀਂਹ ਨੂੰ ਤੇ ਬਾਬਾ ਜੀ ਪੰਜਾਬ 'ਚ ਵੀ ਮੀਂਹ ਪਵਾਉਣ। ਜਿਹੜੇ ਸਾਰੇ ਜਣੇ ਪੰਜਾਬ ਤੋਂ ਮੇਰੇ ਨਾਲ ਜੁੜੇ ਹੋਏ ਆ ਤੇ ਉਹ ਵੀ ਠੰਡਾ ਕੂਲ ਮੌਸਮ ਇੰਜੋਏ ਕਰਨ। ਤੇ ਬਹੁਤ ਸੋਹਣਾ ਮੌਸਮ ਆ, ਲਾਈਕ ਐਵਰੀਥਿੰਗ ਕਲੀਨ ਐਂਡ ਕਲੀਅਰ ਤੇ ਜੋ ਬਹੁਤ ਸੋਹਣਾ ਲੱਗ ਰਿਹਾ। ਤੇ ਇੰਜੋਏ ਕਰੋ ਤੁਸੀਂ ਵੀ ਤੇ ਅਰਦਾਸ ਕਰੋ ਤੁਹਾਡੇ ਵੀ ਮੀਂਹ ਪਵੇ। ਛੋਟੀ ਜਿਹੀ ਗੱਡੀ ਵੀ ਲੱਗੀ ਆ, ਵੱਡੀਆਂ ਗੱਡੀਆਂ ਦੇ ਨਾਲ ਇੱਥੇ ਛੋਟੀਆਂ ਗੱਡੀਆਂ ਵੀ ਹੈਗੀਆਂ ਤੇ ਵਿਊ ਬਹੁਤ ਸੋਹਣਾ ਆ। ਮੈਂ 12 ਘੰਟੇ ਦੀ ਸ਼ਿਫਟ ਲਾ ਕੇ ਆਈ ਹਾਂ ਤੇ ਸ਼ਿਫਟ ਦੀ ਥਕਾਵਟ ਸਾਰੀ ਲੱਥੀ ਪਈ ਹੈ। ਦਿਲ ਕਰਦਾ 5-7 ਚੱਕਰ ਇੱਧਰੋਂ ਗਲੀਆਂ 'ਚ ਘੁੰਮ ਕੇ ਹੀ ਲਾ ਲਾਂ, ਇੰਨਾ ਸੋਹਣਾ ਵਿਊ ਆ। ਤੇ ਇੰਜੋਏ ਕਰੋ ਤੁਸੀਂ ਵੀ। ਤੇ ਮੈਨੂੰ ਲੱਗਦਾ ਕਿ ਮੀਂਹ ਤੀਜੇ ਕੁ ਦਿਨ ਤਾਂ ਹੀ ਪੈ ਜਾਂਦਾ ਕਿਉਂਕਿ ਰੁੱਖ ਬਹੁਤ ਨੇ ਤੇ ਪੰਜਾਬ 'ਚ ਦਿਨੋਂ ਦਿਨ ਅਸੀਂ ਰੁੱਖਾਂ ਨੂੰ ਕੱਟੀ ਜਾ ਰਹੇ ਹਾਂ ਤੇ ਉਹਦੇ ਕਰਕੇ ਇਹ ਜਿਹੜਾ ਆ ਸੋਹਣਾ ਤੇ ਸੁਹਾਵਣਾ ਮੌਸਮ ਆ ਜਿਹੜਾ ਸਾਨੂੰ ਨਹੀਂ ਮਿਲ ਰਿਹਾ। ਇਹ ਕਾਰਨ ਆ ਬਹੁਤ ਵੱਡਾ ਇਸ ਚੀਜ਼ ਦਾ। ਅੰਕਲ ਜੀ ਜਾਂਦੇ ਸਾਈਕਲ ਭਜਾਈ, ਰੇਸ ਵਾਲਾ ਸਾਈਕਲ ਆ, ਪਤਾ ਨਹੀਂ ਕਿਹੜਾ ਸਾਈਕਲ ਹੈ। ਭਜਦਾ ਹੀ ਜਾਂਦਾ ਗੁਰੂਆ, ਕਿਉਂ ਪੈਂਡਲ ਮਾਰਨ ਦੀ ਲੋੜ ਵੀ ਨਹੀਂ।
ਪੰਜਾਬੀ ਕਰਾਉਂਦੇ ਤੇਰੇ ਸ਼ਹਿਰ ਵਿੱਚ ਅੱਤ। ਸੋ ਇੱਕ ਵਾਰੀ ਫਿਰ ਤੋਂ ਮੈਂ ਘਰੇ ਆਪਦਾ ਬੈਗ ਬੂਗ ਰੱਖ ਕੇ ਤੇ ਸੈਰ ਕਰਨ ਨਿਕਲ ਆਈ ਹਾਂ, ਕਿਉਂਕਿ ਮੌਸਮ ਬਹੁਤ ਘੈਂਟ ਆ, ਗਰੀਨਰੀ ਬਹੁਤ ਸੋਹਣੀ ਲੱਗ ਰਹੀ ਆ। ਤਾਂ ਮੈਂ ਨੇਚਰ ਲਵਰ ਹਾਂ, ਭਾਵੇਂ ਕਿ ਮੇਰੀ 12 ਘੰਟੇ ਦੀ ਸ਼ਿਫਟ ਲੱਗੀ ਸੀ ਤੇ ਕੱਲ੍ਹ ਵੀ ਸ਼ਿਫਟ ਆ, ਪਰ ਮੈਂ ਆ ਮੌਕਾ ਨਹੀਂ ਗਵਾਉਣਾ ਚਾਹੁੰਦੀ ਹੈ ਨਾ, ਦੇਖਣਾ ਨੇਚਰ ਨੂੰ, ਠੰਡਾ ਠੰਡਾ ਮੌਸਮ ਇੰਜੋਏ ਕਰਨਾ। ਬਹੁਤ ਘੈਂਟ ਫੀਲਿੰਗ ਆ ਰਹੀ ਆ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਉੱਥੇ ਘੁੰਮ ਕੇ ਸੈਰ ਸੂਰਜੀ ਕਰਕੇ ਫਿਰ ਘਰੇ ਜਾਵਾਂਗੇ। ਬਹੁਤ ਹੀ ਸੋਹਣਾ ਵਿਊ ਆ ਗਰੀਨਰੀ ਦਾ, ਕਿਉਂਕਿ ਕੰਮ ਦੇ ਤੋਂ ਤੁਹਾਨੂੰ ਪਤਾ ਹੀ ਆ, ਗਰਮੀ ਵੀ ਹੁੰਦੀ ਆ, ਅੰਦਰ ਕੰਮ ਕਰਨਾ ਗਰਮੀ ਦੇ ਵਿੱਚ, ਸਾਰਾ ਬੰਦਾ ਥੱਕ ਕੇ ਘਰੇ ਆਉਂਦਾ। ਪਰ ਜਦੋਂ ਇੱਦਾਂ ਦਾ ਮੌਸਮ ਹੋਏ ਤਾਂ ਮੇਰੇ ਵਰਗਾ ਬੰਦਾ ਜਿਹੜਾ ਉਹ ਤਾਜ਼ਾ ਹੋ ਜਾਂਦਾ ਆ, ਕਿਉਂਕਿ ਮੌਸਮ ਬਹੁਤ ਸੋਹਣਾ ਅਤੇ ਬਹੁਤ ਵਧੀਆ ਜਿਹੜਾ ਵਿਊ ਆ। ਤੁਸੀਂ ਸਾਰੇ ਮੇਰੇ ਪਿੱਛੇ ਦੇਖ ਸਕਦੇ ਹੋ। ਮੈਂ ਇਹਨੂੰ ਇੰਜੋਏ ਕਰਦੀ, ਮੇਰੀ ਤਾਂ ਸਾਰੀ ਥਕਾਵਟ ਲੈ ਗਈ ਇਹਨੂੰ ਦੇਖ ਕੇ। ਇਹਨਾਂ ਝਾੜੀਆਂ ਜੀਆਂ 'ਚ ਚਿੜੀਆਂ ਬੋਲ ਰਹੀਆਂ। ਨੀ ਗੱਲ ਸੁਣ ਵਗਦੀ ਏ ਵਾਏ, ਅਸੀਂ ਪੰਜਾਬ ਦੇ ਜਾਏ, ਕੰਧਾਂ ਨਾਲ ਲੱਗ ਲੱਗ ਰੋਈਏ ਤੇ ਕੋਈ ਸਾਨੂੰ ਚੁੱਪ ਨਾ ਕਰਾਏ। ਹਾਂਜੀ, ਕਾਫੀ ਸਾਰਾ ਘੁੰਮਣ ਤੋਂ ਬਾਅਦ ਹੁਣ ਮੈਂ ਚੱਲੀ ਹਾਂ ਘਰ ਨੂੰ, ਅਤੇ ਘਰ ਜਾ ਕੇ ਮੈਂ ਸੌਣਾ ਆ। ਅਤੇ ਉਸ ਤੋਂ ਬਾਅਦ ਸਵੇਰੇ ਕੰਮ 'ਤੇ ਵੀ ਜਾਣਾ, ਤਾਂ ਹੁਣ ਸੌਂ ਜਾਈਏ। ਅਤੇ ਮੌਸਮ ਬਹੁਤ ਸੋਹਣਾ ਹੈ, ਘਰ ਜਾਣ ਨੂੰ ਚਾਹਾਂਗੀ, ਦਿਲ ਨਹੀਂ ਪਰ ਜਾਣਾ ਪੈਣਾ ਹੈ, ਕਿਉਂਕਿ ਸਵੇਰੇ ਕੰਮ 'ਤੇ ਵੀ ਜਾਣਾ। ਅਤੇ ਮਿਲਦੇ ਹਾਂ ਅਗਲੇ ਵਲੋਗ ਨਾਲ, ਤਦ ਤੱਕ ਇੰਜੋਏ ਕਰੋ ਇਸ ਵਲੋਗ ਨੂੰ। ਬਾਬਾ ਜੀ ਤੁਹਾਡੇ ਵੀ ਮੀਂਹ ਪਵਾਏ ਅਤੇ ਮੌਸਮ ਤੁਹਾਡੇ ਵੀ ਸਿਰਾ ਘੈਂਟ ਪੂਰਾ ਵਧੀਆ ਵਾਲਾ ਹੋ ਜੇ। ਅਤੇ ਬਾਏ ਬਾਏ, ਟੇਕ ਕੇਅਰ, ਆਪਦਾ ਧਿਆਨ ਰੱਖੋ, ਚੜ੍ਹਦੀ ਕਲਾ 'ਚ ਰਹੋ। ਅਕਾਲ ਸਾਏ। ਅਗਲੇ ਵਲੋਗ ਨਾਲ ਮਿਲਦੇ ਹਾਂ ਜਲਦੀ।